मेरे भैन भराओ तो नेड़े नेड़े आइयो, बड़ी खूबसूरत गड्डी तैयार कर ली है। भाईजान किहड़े शहर तो आए और किवें ऑटो चैनल बनते हैं थोड़ा जिहा दसो। मैं मड़ी बहुत दिन तो आया जे मेरे भाई होंदे नॉर्वे। सही है। उन्हां दा चैनल वेखिया, ठीक है, थोड़ा काम वेखिया, उन्हां का माशाल्लाह बहुत जबरदस्त काम होता है। तुसीं सजा काम करो अपना। सही है। ਅਸੀਂ ਮਾਸ਼ਾਅੱਲਾ ਜਾਏ ਆ ਕੰਮ ਕਰਾਇਆ ਗੱਡੀ ਆਪਣੀ ਦਾ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਕੰਮ ਹੋਇਆ। ਸਾਡਾ ਲੋੜ ਬਦਨਾਮ ਹੈ ਇਹਨਾਂ ਗੱਲਾਂ ਤੋਂ ਕਿ ਪਿੰਡਾਂ ਦੇ ਭਾਈ ਸਾਡੇ ਆਖਦੇ ਨੇ ਲੋੜੀਏ ਪਹਿਲੇ ਕੁਝ ਕਹਿੰਦੇ ਨੇ ਗੱਡੀ ਬਣਾਉਣ ਤੋਂ ਬਾਅਦ ਕਹਿੰਦੇ ਨੇ ਬਿੱਲ ਇੰਜ ਹੋ ਗਿਆ। ਸਾਡੀ ਜਿੱਕਰ ਦੀ ਗੱਲ ਹੋਈ ਹੈ ਜਿੱਕਰ ਸਾਨੂੰ ਕੰਮ ਚਾਹੀਦਾ ਬਿਲਕੁਲ ਹੀ ਉਂਝ ਹੈ ਨਾ ਕੋਈ ਪੈਸਾ ਦਾ ਸਾਨੂੰ ਮਸਲਾ ਬਣਿਆ ਨਾ ਕੋਈ ਕਿਸੇ ਕਿਸਮ ਦਾ ਮਸਲਾ ਨਹੀਂ ਬਣਿਆ। ਮੈਂ ਆਪਣੇ ਮੰਡੀ ਵਾਲੇ ਤੇ ਕਰਨਾ ਬਿਸਮਿਲ੍ਲਾ ਕਰਕੇ ਇੱਥੇ ਆਵੋ ਤੁਹਾਡੇ ਸਾਹਮਣੇ ਗੱਡੀ ਤਿਆਰ ਹੋਈ ਹੈ ਬਹੁਤ ਹੀ ਖੂਬਸੂਰਤ ਕੰਮ ਹੋਇਆ ਹੈ। ਸਹੀ ਹੈ 100/100 ਕੰਮ ਹੋਇਆ ਜੀ। पंजाब से भाई आए और पंजाबी में ही बात होगी। मेरे भैन भराओ तो नेड़े नेड़े आइयो, बड़ी खूबसूरत गड्डी तैयार कर ली है। अस्सलाम वालेकुम भाईजान, कैसे हो? ठीक ठाक हो भाईजान? भाईजान किहड़े शहर तो आए और किवें ऑटो चैनल बनते हैं थोड़ा जिहा दसो। मैं मड़ी बहुत दिन तो आया जे ते मेरे भाई होंदे नॉर्वे। सही है। उन्हां दा चैनल वेखिया, ठीक है, थोड़ा काम वेखिया, उन्हां का माशाल्लाह बहुत जबरदस्त काम होता है। तुसीं सजा काम करो अपना। सही है। ਅਸੀਂ ਮਾਸ਼ਾਅੱਲਾ ਜਾਏ ਆ ਕੰਮ ਕਰਾਇਆ ਗੱਡੀ ਆਪਣੀ ਦਾ ਮਾਸ਼ਾਅੱਲਾ ਬਹੁਤ ਹੀ ਜ਼ਬਰਦस्त ਕੰਮ ਹੋਇਆ ਜੀ ਬਹੁਤ ਖੂਬਸੂਰਤ। भाईजान गल है कि जो पेंट क्वालिटी पार्ट्स जीपीडी क्वालिटी साहब भाई ने आखिया ਉਹੀ ਲਾਇਆ ਕਿ ਕੁਝ ਹੋਰ ਲਗਾਇਆ। ਬਿਲਕੁਲ ਹੀ ਹੋਈ ਹੈ ਬਿਲਕੁਲ ਹੀ ਹੋਈ ਹੈ ਜੀ। ਸਾਡੇ ਵੇਖਣ ਵਾਲੇ ਭਾਈਆਂ ਨੂੰ ਕੀ ਕਹਿੰਦੇ ਹੋ ਕਿ ਭਾਈਜਾਨ कितना रिकमेंड कर दियो ऑटो चैनल वन खास करके मंडी वाले भाइयों जी। मैं अपने मंडी वाले ते करना बिस्मिल्लाह करके इत्थे आवो ਤੁਹਾਡੇ ਸਾਹਮਣੇ ਗੱਡੀ ਤਿਆਰ ਹੋਈ ਹੈ ਬਹੁਤ ਹੀ ਖੂਬਸੂਰਤ ਕੰਮ ਹੋਇਆ ਹੈ। सही है 100/100 ਕੰਮ ਹੋਇਆ ਜੀ। सही है। ऑफ कैमरा कुछ सिखाया तो नहीं कि ऑटो चैनल ਦੀਆਂ ਤਾਰੀਫਾਂ ਕਰਨੀ ਨਹੀਂ ਕੋਈ ਐਸੀ ਗੱਲ ਨਹੀਂ ਹੈ ਬਿਲਕੁਲ ਕੰਮ ਸਾਰੇ ਵੇਖੋ ਨਜ਼ਰ ਆਉਂਦਾ ਪਿਆ ਨਾ ਖੂਬਸੂਰਤ ਕੰਮ ਹੋਇਆ ਮਾਸ਼ਾਅੱਲਾ ਜ਼ਬਰਦਸਤ ਕੰਮ ਹੋਇਆ ਤੁਹਾਡਾ। ਸਰ ਸਾਡਾ ਲੋੜ ਬਦਨਾਮ ਹੈ ਇਹਨਾਂ ਗੱਲਾਂ ਤੋਂ ਕਿ ਪਿੰਡਾਂ ਦੇ ਭਾਈ ਸਾਡੇ ਆਖਦੇ ਨੇ ਕਿ ਲੋੜੀਏ ਪਹਿਲੇ ਕੁਝ ਕਹਿੰਦੇ ਨੇ ਗੱਡੀ ਬਣਾਉਣ ਤੋਂ ਬਾਅਦ ਕਹਿੰਦੇ ਨੇ ਬਿੱਲ ਇੰਜ ਹੋ ਗਿਆ। ਜੀ ਨਾ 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 ਇੰਜ ਤੇ ਨਹੀਂ ਸਾਹਿਬ ਭਾਈ ਨੇ ਸਾਡੀ ਜਿੱਕਰ ਦੀ ਗੱਲ ਹੋਈ ਹੈ ਜਿੱਕਰ ਸਾਨੂੰ ਕੰਮ ਚਾਹੀਦਾ ਬਿਲਕੁਲ ਹੀ ਉਂਝ ਹੈ ਨਾ ਕੋਈ ਪੈਸਾ ਦਾ ਸਾਨੂੰ ਮਸਲਾ ਬਣਿਆ ਨਾ ਕੋਈ ਕਿਸੇ ਕਿਸਮ ਦਾ ਮਸਲਾ ਨਹੀਂ ਬਣਿਆ ਬਿਲਕੁਲ ਬਿਲਕੁਲ ਫਿੱਟ ਫਾਟ ਹੋਈ ਹੈ। ਸਾਡੀ ਯਾਨੀ ਕਿ ਗੱਡੀ ਤੋਂ ਸੈਟੀਸਫਾਈ ਹੋ ਆਟੋ ਚੈਨਲ ਦੇ ਕੰਮ ਤੋਂ ਸੈਟੀਸਫਾਈ ਹੋ 100% ਜੀ। ਸਰ ਤੁਹਾਡੀ ਗੱਡੀ ਤੁਹਾਨੂੰ ਮੁਬਾਰਕ ਸਰ ਔਰ ਤੁਹਾਡਾ ਆਟੋ ਚੈਨਲ ਵੱਲ ਦੇ ਆਉਣ ਦਾ ਸ਼ੁਕਰੀਆ। ਜਿਸ ਤਰ੍ਹਾਂ ਭਾਈ ਉਹਨਾਂ ਦਾ ਰਿਵਿਊ ਤੁਸੀਂ ਦੇਖਿਆ ਕਿ ਗੱਡੀ ਦੀ ਭਾਈਜਾਨ ਪੰਜਾਬੀ ਦੇ ਵਿੱਚ ਅਲਹਮਦੁਲਿਲਾ ਔਰ ਪੰਜਾਬ ਤੋਂ ਨੇ ਭਾਈਜਾਨ ओरियम च तैयार किया फाइनली पूरी लुक अगर बोनट तो लैके फेंडर तो बॉडी किट अल्हम्दुलिल्लाह क्वालिटी वाली गड्डी तगड़ी तैयार हुई है जी भाई। और सैफ भाई सर्जन आज तुसी भी पंजाब च ही हो जी सर मिट्टी पंजाब दी है मिट्टी पंजाब दी है भावें लहंगा पंजाब होवे भावें चढ़दा पंजाब होवे पंजाब है जी सर जी। और पंजाबी जिंदाबाद और पाकिस्तान जिंदाबाद पाकिस्तान की भी जान पंजाब। और अल्हम्दुलिल्लाह अगर ओरियम तो बाद अगर साइड प्रोफाइल ते आइए ते ਗੋਲੀਆਂ ਨੂੰ ਕੀ ਕਹਿੰਦੇ ਨੇ ਥੋੜਾ ਐਡੋਰ ਮੋਲਡਿੰਗ ਕਹਿੰਦੇ ਨੇ ਇਹਨੂੰ ਸਰ। ਸਹੀ ਹੈ ਐਡੋਰ ਮੋਲਡਿੰਗ ਲੱਗੀ ਨੂੰ ਪ੍ਰਾਡੋ 2018 ਵਾਲੀ ਜੋ ਜਿਹੜੀ ਫੇਸਲਿਫਟ ਹੋਈ ਹੈ ਬਾਹਰ। ਸਹੀ ਹੈ। ਤੇ ਬਾਕੀ ਪੂਰੀ ਗੱਡੀ ਕੰਪਾਊਂਡ ਵਾਸ਼ ਕਰਕੇ ਦਿੱਤੀ ਇਹਨਾਂ ਨੂੰ ਕਿਉਂਕਿ ਸਾਈਡ ਤੋਂ ਗੱਡੀ ਟੋਟਲ ਜਾਨ ਗੱਡੀ ਧੋ ਕੇ ਵੀ ਦਿੰਦੇ ਹੋ ਧੋ ਕੇ ਪਾਲਸ਼ਾਂ ਲਾ ਕੇ ਪੂਰੀ ਬੁਲਬੁਲ ਬਣਾ ਕੇ ਦਿੰਦੇ ਹੋ ਭਾਈ ਮੇਰੇ ਹੋ ਬੁਲਬੁਲ ਦਾ ਬੱਚਾ ਘਰ ਜਾਏ ਤੇ ਅਗਲੇ ਕਹਿੰਦੇ ਪਲਾਨ ਫॉर ਗੱਡੀ ਸ਼ੋਰੂਮ ਤੋਂ ਆਈਏ। ਸਰ ਅਗਰ ਬੈਕ ਪ੍ਰੋਫਾਈਲ ਦੀ ਗੱਲ ਕਰੀਏ ਤੇ ਇਹਦੇ ਬਾਰੇ ਥੋੜਾ ਜਿਹਾ ਦੱਸੋ। ਸਰ ਇਹਦੇ ਚ ਦੇਖਣ ਵਾਲੇ ਭਾਈਆਂ ਨੂੰ ਬੜੀ ਮਿਸਅੰਡਰਸਟੈਂਡਿੰਗ ਰਹਿੰਦੀ ਹੈ ਕਿ ਸਾਹਿਬ ਭਾਈ ਇਧਰ ਅੱਜ ਕਲੀਅਰ ਕਰ ਦਿਓ ਤੁਹਾਨੂੰ ਹੀ ਸਰਜਨ ਕਹਿੰਦੇ ਆ ਗੱਡੀਆਂ ਦਾ ਇਹ ਕੀ ਕਨਵਰਜਨ ਚ ਹੁੰਦਾ ਕੀ ਅੱਜ ਜ਼ਰਾ ਖੁੱਲ ਕੇ ਦੱਸ ਦਿਓ ਸਾਡੇ ਵੇਖਣ ਵਾਲੇ। ਕਨਵਰਜਨ ਫਰੰਟ ਤੇ ਬੈਕ ਹੁੰਦਾ ਸਹੀ ਹੈ ਤੇ ਬੈਕ ਤੇ ਸਿਰਫ ਬੈਕ ਲਾਈਟਾਂ ਸਹੀ ਹੈ ਬੈਕ ਦਾ ਬੰਪਰ ਬੈਕ ਦੀ ਬੋਡੀ ਕਿਟ ਵੀ ਨਾਲ ਹੈ ਜੀ ਭਾਈ ਤੇ ਬੈਕ ਦੀ ਗਾਰਨਿਸ਼ ਵੀ ਨਾਲ ਹੈ। ਸਾਹਿਬ ਭਾਈ ਬੜੇ ਲੋਕਾਂ ਦਾ ਸਵਾਲ ਹੁੰਦਾ ਕਿ ਬੋਡੀ ਕਿਟ ਅਗਰ ਅਕਸਰ ਕਸਟਮਰ ਭਾਈਜਾਨ ਉਹ ਦਿੰਦੇ ਨਹੀਂ ਵਿੱਚ ਨਹੀਂ ਦਿੰਦੇ ਕਿ ਬੋਡੀ ਕਿਟ ਕਨਵਰਜਨ ਤੋਂ ਅਲੱਗਾ ਪਾਰਟ ਹੈ ਸੈਪਰੇਟ ਹੈ ਔਰ ਡੀਆਰਐਲ ਵਾਲੀ ਨਹੀਂ ਹੈ ਖਾਲੀ ਕ੍ਰੋਮ ਹੁੰਦੇ ਨੇ ਨਾ ਪਾਰਕਿੰਗ ਬੈਕ ਦਾ ਸਿੰਗਲ ਪਾ ਦਿੰਦੇ ਨੇ ਨਾ ਪਾਰਕਿੰਗ ਜਗਦੀ ਹੈ ਨਾ ਇਸ਼ਾਰੇ ਇੰਜਨ ਲੈਣਾ ਤਾਂ ਚੱਲਦੇ ਨੇ। ਟੈਕਨੀਕਲੀ ਇਹ ਚੀਜ਼ਾਂ ਦਾ ਦੱਸੋ ਕਿ ਬੋਡੀ ਕਿਟ फ्रंट एंड बैक कन्वर्जन ਦਾ ਪਾਰਟ ਹੈ ਜੀ ਬਿਲਕੁਲ ਸਰ। ਬੋਡੀ ਕਿਟ ਦਾ ਹਿੱਸਾ ਹੈ ਫੇਸਲਿਫਟ ਦਾ। ਸਹੀ ਹੈ। ਫਰੰਟ ਤੇ ਬੈਕ ਬੋਡੀ ਕਿਟ ਅਸੀਂ ਤੁਹਾਨੂੰ ਜਿਹੜੀ ਫੁੱਲ ਆਪਸ਼ਨ ਵਾਲੀ ਨਾ ਲਾਈਟ ਵਾਲੀ ਜੋ ਬੈਕ ਡਬਲ ਸੈਂਸਰ ਵਾਲੀ ਸਹੀ ਹੈ ਅਸੀਂ ਉਹ ਦਿੰਨੇ ਆ ਤੇ ਫਰੰਟ ਤੇ ਡੀਐਲ ਥੱਲੇ ਵੀ ਚੱਲਦੇ ਨੇ ਰਨਿੰਗ ਇਸ਼ਾਰਾ ਚੱਲਦਾ ਰਹਾ ਮਤਲਬ ਕੰਪਲੀਟ ਮਾਡਲਿਸਟ ਰਨਿੰਗ ਇਸ਼ਾਰੇ ਦੀ ਅਗਰ ਗੱਲ ਕਰੀਏ ਤੇ ਇੰਜ ਮਾਰਕੋਟ ਤੋਂ ਨਾ ਸਿੰਘ ਬਣਦੇ ਨੇ ਪੂਰੇ ਪੂਰੇ ਉੱਤੇ ਨੂੰ ਜਾਂਦੇ ਨੇ ਭਾਈ ਬਿਲਕੁਲ ਇਸ ਤਰ੍ਹਾਂ ਹੀ ਸਰ। ਲੋ ਜੀ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਕੋਲ ਪੁਰਾਣਾ ਪ੍ਰਾਡੋ ਹੈ ਤੇ ਜਿਵੇਂ ਭਾਈ ਮੰਡੀ ਵਾਲੇ ਸਾਡੇ ਕੋਲ ਅੱਜ ਦੀ ਤਰੀਕ ਚਾਹੇ ਔਰ ਗੱਡੀ ਕਰਵਾ ਕੇ ਔਰ ਸੈਟੀਸਫਾਈ ਨੇ ਸਾਡੇ ਕੰਮ ਤੋਂ ਤੁਸੀਂ ਵੀ ਚਾਹੁੰਦੇ ਹੋ ਕਿ ਇੰਜੀ ਸੈਟੀਸਫਾਈ ਔਰ ਅਲਹਮਦੁਲਿਲਾ ਕੁਆਲਿਟੀ ਵਾਲਾ ਕੰਮ ਚਾਹੁੰਦੇ ਹੋ ਆਟੋ ਚੈਨਲ ਤੇ ਆਓ ਨਾ ਸਰਜਨ ਕੋ ਸਰਜਨ ਤੁਹਾਨੂੰ ਇੱਥੇ ਮਿਲਦਾ ਕਿਉਂਕਿ ਆਟੋ ਚੈਨਲ ਵਨ ਤੇ ਇਸ ਤਰ੍ਹਾਂ ਹੀ ਆਪਣੇ ਮੇਜ਼ਬਾਨ ਫੈਜ਼ਾਨ ਅਲੀ ਨੂੰ ਔਰ ਸਰਜਨ ਭਾਈ ਨੂੰ ਤੇ ਕੈਮਰਾਮੈਨ ਤੇ ਮੋਰ ਭਾਈ ਨੂੰ ਇਜਾਜ਼ਤ ਦਿਓ। ਨੈਕਸਟ ਵੀਡੀਓ ਚ ਮਿਲਾਂਗੇ। ਥੈਂਕ ਯੂ।